बिस्मिल्लाहिर्रहमानिर्रहीम अस्सलामु अलैकुम। टीपू रांझे दी बैठक विच 72 न्यूज़ ते सारिआं भरावां दा बहुत ज़्यादा वैलकम। मैं अज तुहाडे सारिआं दी खिदमत विच अपने बड़े मोतबिर और मोहसन और इंतहाई शफीक इंसान, उन्हां दे ढेर सारे परसनैलिटी दे अस्पैक्ट ने और मतलब उन्हां दी एक मल्टी परसनैलिटी है माशाल्लाह। हर चीज़ ते अपना सानी नहीं रखदे ते अज उन्हां नूं मैं लै के आया किसानां दे बारे च, क्योंकि अजकल किसानां वाला इशू बड़ा हॉट है, इहदे बारे च गल करन। लेकिन उस तों पहलों मैं एक दो गल खास दसां कि खास करके मेरे मंडी बाउदीन और गुजरात दे इलाके दे बंदियां नूं पता है बा, कुछ महीने पहले एक भैंस आई ते उहदा अवाना पाट गया, बिल्कुल सर्जरी सूई। ते ऐसे फरिश्ता सिफत इंसान ने मैनूं जिस चीज़ बहुत ज़्यादा इंप्रैस कीता उह इह बा, सब तो ज़्यादा हर असीं सारिआं मतलब नैट उत्ते वीडियो बणाईआं, क्रिटिसाइज किया, गल्लां कर छड़ियां, डॉक्यूमेंट कर छड़े, लेकिन एक ऐसे इंसान आन के बार बार उत्थे गए और उतनी देर तक सुकून चो नहीं बैठे जितना चे उन्होंने एक नवी मज उन्होंने किले उत्ते नहीं बनी। मैं इन्होंने अपना खराजे तहसीन पेश करना। मिंताई मेरी फेवरेट परसनैलिटी, आई टी इंजीनियर भी ने, उस्ताद भी ने, ओवरसीज पाकिस्तानी भी रहे ने, हम किसान चैनल भी चलाते हैं माशाला, ते सब तो अहम खास करके कैटल एंड डेयरी एसोसिएशन पाकिस्तान दे चेयरमैन जनाब शबाज रसूल वड़ाई साहब। अस्सलाम वालेकुम वड़ाई साहब। वालेकुम अस्सलाम व रहमतुल्लाहि व बरकात। की हाल ने? ठीक हो? सब तो पहले तो बड़ा शुक्रिया तुसी मेरे प्रोग्राम चो तशरीफ लाए सर जी। सबसे पहला मैं 72 न्यूज़ दा और खास करके तुहाडा शुक्रिया अदा करना कि तुसी मौका दिता है कि मैं अपने व्यूज अपने फार्मर्स तक पहुंचा सकां। बहुत शुक्रिया। थैंक यू, थैंक यू सो मच। अच्छा सर जी, मैं तो बड़ा इंजे शॉर्ट जिहा तुहाडा तारफ करवाया, तुसी ना मेन प्रोग्राम साडा मेन टॉपिक शुरू करने तो पहले अपने बारे ना थोड़ा ब्रीफ दस्या जे कि किवें जिंदगी दा आगाज, किवें अपनी इंजीनियरिंग छड़ के ते ओवरसीज ते मुंड जनाब एदे किसानां वास्ते आल तुसी आटा है, जरा शुरू करिया। बिस्मिल्लाह सर जी, मेरा नाम ते स्क्रीन दे उत्ते चलदा पिया और एदे च मैं थोड़ी जिनी दुरुस्तगी भी कर दियां कि मेरे को जिम्मेदारी है डेयरी एंड कैटल फार्मर एसोसिएशन दी ऑर्गेनाइजिंग कमेटी पंजाब दे हवाले नाल जेड़ा ना, और मैं शुक्रिया अदा करना मुख्तरम शाकर उमर गुजर साहब दा, उन्होंने मैंने इस काबिल समझे। मेरा इलाका गुजरात दा एक छोटा जा पिंड है गुराली, उथों दा मैं रहने वाला जी, और बेसिक जेडी इब्तदाई तलीम अपने इलाके च भी हासिल करके, ते मैं सन 2000 दे विच जिहड़ा ना गुजरात दे विच एक आई टी कॉलेज का आगाज किया और अलहमदुलिल्लाह अज भी मेरे हजारा स्टूडेंट्स ने कंप्यूटर दे हवाले नाल, और 2007 तों लैके 2016 तक मैं मुल्के ओमान मस्कत दे विच चला गया और उत्थे भी अलहमदुलिल्लाह बड़ा अच्छा वक्त गुजरिया और उत्थे दीआं जिहड़ीआं वजारतां सन मिनिस्ट्रीज वगैरह उन्होंने आई टी डिपार्टमेंट्स नूं जिहड़ा ना सोल्यूशन वगैरह देने। 2016 ਦੇ ਐਂਡ ਦੇ ਵਿੱਚ ਮੈਂ ਪਾਕਿਸਤਾਨ ਆਇਆ ਜੀ, ਔਰ ਆ ਕੇ ਦੇਖਿਆ ਕਿ ਇਸ ਸ਼ੋਬੇ 'ਚ ਪਰਫਾਰਮ ਕਰਨਾ ਚਾਹੀਦਾ ਹੈ, ਡੇਅਰੀ ਦੇ ਵਿੱਚ, ਲਾਈਫ ਸਟਾਕ ਦੇ ਵਿੱਚ, ਐਗਰੀਕਲਚਰ ਦੇ ਵਿੱਚ। ਫਿਰ ਸ਼ੋਬਾ ਤਬਦੀਲ ਹੋਇਆ ਔਰ ਅੱਜ ਅਲਹਮਦੁਲਿਲਾ ਵਕਤ ਦੇ ਨਾਲ ਨਾਲ ਫਿਰ ਸਾਰੀ ਐਕਟੀਵਿਟੀਜ਼ ਜਿਹੜੀਆਂ ਨੇ ਦੋਸਤਾਂ ਦੇ ਸਾਹਮਣੇ ਨੇ ਜਿਹੜਾ ਨਾ, ਤੇ ਮਾਸ਼ਾਅੱਲਾ ਮਾਸ਼ਾਅੱਲਾ ਮਾਲਕ ਦਾ ਕਰਮ ਹੈ ਜੀ, ਜਿੰਨਾ ਵੀ ਸ਼ੁਕਰ ਅਦਾ ਕਰੀਏ ਉਹਨਾਂ ਘੱਟ ਹੈ ਜਿਹੜਾ। ਬਹੁਤ ਸ਼ੁਕਰੀਆ। अच्छा सर जी, इस तो पहले कि मैं अपने किसानों वाले मेन टॉपिक उत्ते आवां, मैं जरा ये दस्या बाए जड़ा डब्बे दा दुध दे ते एक खालस दुध ते एक की मतलब इन खालस केड़ा इन वधिया केड़ा है जड़ा हर वेले टीवियां ते ऐड हुंदे ने डब्बे दा फोर पैक ते बड़ा जरा सीमा तो पाक ते इहदे जरा रोशनी सर डालियो। वाह, बड़ा कमाल दा जी टॉपिक है सोशल मीडिया, बल्कि मेरा इस शोबे विच जदों मैं डंगर रखे ने ना एक फार्मर्स दो चार साल मैं वक्त गुजारिया, एक दिन मैं बैठिया ते नेशनल मीडिया ते रांझा साहब एक ऐड भी चले, वो बंदा मझ दा दुध चोंदा पिया ते कहण वाले इह कहिंदे ने पे कि इह गंदा दुध है, मुजरे सेहत दुध है। उत्थे मैं सोचण ते मजबूर हो गया कि मैं किहड़े काम नूं शुरू कर लिया। ठीक है, और मैं फिर अपने एक मेरा भांजा शाहदेव बड़ा है उन्हां नूं बुलाया, मैं कहा यार एक वीडियो बनाओ जिथों मैं हम किसान दी बुनियाद रखी, और ओदे च मैं दस्या है कि खालस दुध जे जानवर नहीं देना ते असां जानवर रख के की करना जे सानू डब्बे ने दुध देना। अगर असीं माजी दे विच वेने आ सुप्रीम कोर्ट दे विच केस दायर हुंदा है, और केस की दायर हुंदा है कि ए जिहड़ा डब्बे वाला दुध है
ਇਹ ਖਾਲਸ ਇਹ ਕਿ ਖਾਲਸ ਨਹੀਂ ਉੱਥੇ ਠੀਕ ਹੈ ਜੱਜ ਸਾਹਿਬਾਨ ਪੁੱਛਦੇ ਨੇ ਕਿ ਭਾਈ ਜੀ ਤੁਸੀਂ ਰੋਜ਼ ਦਾ 3 ਲੱਖ ਲੀਟਰ ਦੁੱਧ ਇਕੱਠਾ ਕਰਦੇ ਹੋ ਤੇ 63 ਲੱਖ ਲੀਟਰ ਦੁੱਧ ਵੇਚਦੇ ਹੋ ਠੀਕ ਹੈ ਬਾਕੀ ਦੁੱਧ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ ਜਿਹੜਾ ਨਾ ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਨਹੀਂ ਸੀ ਦੂਸਰਾ ਉਹਨਾਂ ਆਖਿਆ ਡੱਬੇ ਦੇ ਵਿੱਚ ਦੁੱਧ ਹੈ ਉਹਨਾਂ ਆਖਿਆ ਨਹੀਂ ਦੁੱਧ ਨਹੀਂ ਹੈ ਚਾਹ ਨੂੰ ਜਿਹੜਾ ਨਾ ਉਹ ਚਿੱਟਿਆਂ ਕਰਨ ਵਾਸਤੇ ਵੇ ਫਿਰ ਅਦਾਲਤ ਨੇ ਕਿਹਾ ਕਿ ਇਹਦੇ ਉੱਤੇ ਤੁਸੀਂ ਟੀ ਵਾਈਟਨਰ ਲਿਖੋ ਲਿਖੋ ਕਿ ਇਹ ਦੁੱਧ ਨਹੀਂ ਇਹ ਸਿਰਫ ਔਰ ਸਿਰਫ ਚਾਹ ਨੂੰ ਚਿੱਟਿਆਂ ਕਰਨ ਵਾਸਤੇ ਇਸਤੇਮਾਲ ਹੁੰਦਾ ਹੈ ਕੈਮੀਕਲਸ ਨੇ ਸਿਰਫ ਜਿਹੜਾ ਨਾ ਔਰ ਵਕਤ ਦੇ ਨਾਲ ਨਾਲ ਅੱਜ ਰਾਂਝਾ ਸਾਹਿਬ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੁਸਲਿਫ ਐਂਕਰਸ ਜਿਹੜਾ ਨਾ ਇੱਕ ਮੁਹਿੰਮ ਚਲਾ ਰਹੇ ਨੇ ਕਿ ਸਾਫ ਦੁੱਧ ਔਰ ਗੰਦਾ ਦੁੱਧ ਅੱਛਾ ਮੌਜੂ ਕੀ ਹੈ ਸਾਫ ਦੁੱਧ ਔਰ ਗੰਦਾ ਗੰਦਾ ਦੁੱਧ ਮੌਜੂ ਤੇ ਹੋਣਾ ਚਾਹੀਦਾ ਸੀ ਕਿ ਬਾਈ ਖਾਲਸ ਦੁੱਧ ਤੇ ਨਾ ਹਾਲਸ ਦੁੱਧ ਬਿਲਕੁਲ ਕਿਕ ਕਿ ਨਕਲੀ ਜਿਹੜਾ ਨਾ ਮਿਆਰੀ ਕਿ ਗੈਰ ਮਿਆਰੀ ਜਿਹੜਾ ਨਾ ਯਾਨੀ ਕੌਮ ਦੇ ਜ਼ੇਨ ਬਣਾਏ ਜਾ ਰਹੇ ਨੇ ਕਿ ਆ ਜਾਓ ਭਾਈ ਜੀ ਇਹ ਕੈਮੀਕਲ ਵਾਲਾ ਆ ਜਾਓ ਜ਼ੇਨ ਬਣਾਏ ਜਾ ਰਹੇ ਨੇ ਕਿ ਭਾਈ ਜੀ ਇਹ ਡੰਗਰ ਖਤਮ ਕਰ ਦਿਓ ਇਹ ਡੰਗਰਾਂ ਦੀ ਤਰਾਕੀ ਕੇ ਕੀ ਕਰਨਾ ਜੇ ਜਿਹੜਾ ਨਾ ਜਿਸ ਮੁਆਸ਼ਰੇ ਦੇ ਵਿੱਚ ਰਾਂਝਾ ਸਾਹਿਬ ਕੋਲਡ ਡਰਿੰਕਸ ਕੋਈ ਫਾਇਦਾ ਹੈ ਇਹਦਾ ਉਹਦੇ ਤੇ ਪਾਬੰਦੀਆਂ ਨਹੀਂ ਉਲਾਂਦੇ ਸਿਗਰਟ ਲੋਕ ਪੀਂਦੇ ਨੇ ਉਹਦੇ ਤੇ ਪਾਬੰਦੀਆਂ ਨਹੀਂ ਉਲਾਂਦੇ ਮਿਨਰਲ ਜਿਹੜਾ ਵਾਟਰ ਹੈ ਉਹਦੀ ਪ੍ਰਾਈਸ ਤੇ ਖਾਲਸ ਦੁੱਧ ਦੀ ਪ੍ਰਾਈਸ ਕਿਸ ਤਰ੍ਹਾਂ ਇੱਕ ਹੋ ਸਕਦੀ ਪੂਰੀ ਦੁਨੀਆ ਇਸ ਵਕਤ ਆਰਗੈਨਿਕ ਚੀਜ਼ਾਂ ਦੇ ਪਿੱਛੇ ਜਾਂਦੀ ਹੈ ਪਈ ਅਸੀਂ ਜਿਹੜਾ ਉਹ ਡੱਬੇ ਵਾਲੇ ਦੁੱਧ ਦੇ ਪਿੱਛੇ ਜਾਂਦੇ ਹਾਂ ਪਏ ਬਾਤ ਹੈ ਉਲਟਾ ਉਲਟਾ ਯਾਨੀ ਗੰਗਾ ਹੀ ਉਲਟੀ ਜਿਹੜੀ ਹੈ ਨਾ ਉਹ ਬਹਿ ਰਹੀ ਹੈ ਹੁਣ ਕਰੋਨਾ ਪੂਰੀ ਦੁਨੀਆ ਨੂੰ ਕਰੋਨਾ ਦਾ ਸਾਹਮਣਾ ਰਾਂਝਾ ਸਾਹਿਬ ਔਰ ਕਿਸੇ ਡਾਕਟਰ ਨੇ ਨਹੀਂ ਆਖਿਆ ਕਿ ਬਈ ਡੱਬੇ ਵਾਲਾ ਦੁੱਧ ਇਸਤੇਮਾਲ ਕਰੋ ਖਾਲਸ ਦੁੱਧ ਦੀ ਗੱਲ ਹੁੰਦੀ ਹੈ ਔਰ ਤੁਸੀਂ ਦੇਖੋ ਕਿ ਜਦੋਂ ਗਵਰਨਮੈਂਟ ਆਈ ਹੈ ਨਾ ਤੇ ਇਹਨਾਂ ਆਖਿਆ ਜੀ ਕਿ ਉਹ ਜੀ ਪ੍ਰਾਈਮ ਮਿਨਿਸਟਰ ਹਾਊਸ ਦੇ ਵਿੱਚ ਜਨਾਬ ਮੱਝਾਂ ਨੇ ਬਈ ਜੇ ਉੱਥੇ ਕਿਉਂ ਡੱਬੇ ਵਾਲਾ ਦੁੱਧ ਨਹੀਂ ਪੀਂਦੇ ਮੱਝਾਂ ਰੱਖਣ ਦੀ ਕੀ ਲੋੜ ਸੀ ਆਹ ਗੱਲ ਬੜੇ ਬੜੇ ਕਾਲ ਦੀ ਗੱਲ ਖਾਲਸ ਦੁੱਧ ਸਿਰਫ ਔਰ ਸਿਰਫ ਜਾਨਵਰ ਨੇ ਦੇਣਾ ਹੈ ਡੱਬੇ ਨੇ ਨਹੀਂ ਦੇਣਾ ਕੋਈ ਇੱਕ ਖਾਸ ਮਾਫੀਆ ਹੈ ਜਿਹੜਾ ਕਿ ਅਰਬਾਂ ਦਾ ਬਿਜ਼ਨਸ ਕਰਕੇ ਇੱਥੇ ਦਾ ਰੈਵਨਿਊ ਬਾਹਰ ਲੈ ਜਾਣਾ ਚਾਹੁੰਦੇ ਨੇ ਔਰ ਬੜੀ ਇੱਕ ਖਾਸ ਗੇਮ ਦੇ ਤਹਿਤ ਜਿਹੜਾ ਨਾ ਸਾਰੇ ਮਾਮਲਾਤ ਔਰ ਲੋਕਾਂ ਦੇ ਜ਼ੇਨ ਜਿਹੜਾ ਨਾ ਉਹ ਬਣਾਏ ਜਾ ਰਹੇ ਨੇ ਇਹਦਾ ਮਤਲਬ ਵੇਖੋ ਨਾ ਜੀ ਸਾਨੂੰ ਅੱਗੇ ਦੁਆ ਵੀ ਤੇ ਹੀ ਦੇਈ ਜਾਂਦੀ ਹੈ ਸਾਡਿਆਂ ਵੱਡਿਆਂ ਬਜ਼ੁਰਗਾਂ ਦੀ ਮਾਸ਼ਾਅੱਲਾ ਦੁੱਧ ਪੁੱਤਰ ਦੀ ਖੈਰ ਹੋਵੇ ਤੇ ਦੁੱਧ ਤੇ ਪੁੱਤਰਾਂ ਦੇ ਬਰਾਬਰ ਹੈ ਇਤਨੀ ਖਾਲਸ ਚਾਹਤ ਇਹ ਹੁਣ ਸਾਨੂੰ ਪੰਜਾਬੀਆਂ ਬ੍ਰੇਨ ਵਾਸ਼ ਕਰਦੇ ਨੇ ਬਸ ਡੱਬਿਆਂ ਲਾਓ ਤੇ ਛੱਡੋ ਕੈਮੀਕਲ ਪੀਓ ਔਰ ਮੈਂ ਦੱਸਾਂ ਕੁਰਾਨ ਕੀ ਕਹਿੰਦਾ ਹੈ ਕੁਰਾਨ ਇਹ ਕਹਿੰਦਾ ਹੈ ਕਿ ਰੱਬ ਕਹਿੰਦਾ ਹੈ ਕਿ ਜਾਨਵਰ ਦੇ ਜਿਸਮ ਦੇ ਵਿੱਚੋਂ ਖੂਨ ਤੇ ਗੋਬਰ ਦੇ ਦਰਮਿਆਨ ਚ ਤੁਹਾਡੇ ਵਾਸਤੇ ਇੱਕ ਮੈਂ ਚੀਜ਼ ਪੈਦਾ ਕੀਤੀ ਹੈ ਜਿਹਨੂੰ ਦੁੱਧ ਕਿਹਾ ਜਾਂਦਾ ਹੈ ਔਰ ਜਿਹੜਾ ਵੀ ਇਹਨੂੰ ਪੀਵੇਗਾ ਬੜਾ ਖੁਸ਼ਗਵਾਰ ਹੋਵੇਗਾ ਹਜ਼ਰਤ ਆਦਮ ਅਲੈਹ ਸਲਾਮ ਤੋਂ ਲੈ ਲੋਕ ਡੱਬੇ ਵਾਲਾ ਦੁੱਧ ਇਸਤੇਮਾਲ ਉਹ ਡੱਬੇ ਵਾਲਾ ਦੁੱਧ ਪੀਂਦੇ ਰਹੇ ਨੇ ਉਹ ਖਾਲਸ ਦੁੱਧ ਧਾਰਾਂ ਕੱਢ ਕੇ ਪੀਂਦੇ ਰਹੇ ਨੇ ਔਰ ਇਹ ਸਾਡੇ ਕੋਲ ਇਹ ਨੂਰ ਜਿਹੜਾ ਨਾ ਉਹ ਖੂਣਾ ਚਾਹੁੰਦੇ ਨੇ ਇੱਡੀ ਵਿਅਕਤੀ ਜਿਹੜਾ ਨਾ ਔਰ ਇਦਾਰੇ ਸੁਣਦੇ ਨੇ ਕੋਈ ਰੋਲਾ ਨਹੀਂ ਜਿਤਨਾ ਚਿਰ ਤੁਹਾਡੇ ਜਿਹਾ ਬੰਦੇ ਇੱਥੇ ਮੌਜੂਦ ਨੇ ਔਰ ਇਨਸ਼ਾਅੱਲਾ ਅਸੀਂ ਗਾਏ ਬਗਾਏ ਆਵਾਜ਼ ਉਠਾਉਂਦੇ ਰਵਾਂਗੇ ਤੇ ਆਪਣੇ ਭਰਾਵਾਂ ਨਾਲ ਆਪਣੇ ਬੱਚਿਆਂ ਨਾਲ ਆਪਣੀ ਫੈਮਲੀਆਂ ਅਸੀਂ ਇਸ ਬਾਰੇ ਪ੍ਰਮੋਟ ਕਰਦੇ ਰਵਾਂਗੇ ਬਾ ਖਾਲਸ ਦੁੱਧ ਦਾ ਲਾਓ ਅੱਛਾ ਮਤਲਬ ਮੈਂ ਵੜਾਈ ਸਾਹਿਬ ਮੈਂ ਤੇ ਤੁਹਾਨੂੰ ਬੜਾ ਜਜ਼ਬਾਤੀ ਇਸਤਕਾਸ਼ ਰਿਹਾ ਹੋਣਾ ਵੀ ਚਾਹੀਦਾ ਥੋੜਾ ਜਿਹਾ ਬਰੀਫ ਇਹ ਦੇਵਿਆ ਸਾਰੇ ਹਮ ਕਿਸਾਨ ਕੀ ਇਹ ਮਤਲਬ ਇਹ ਵੀ ਜਿਹੜਾ ਤੁਸੀਂ ਇੱਕ ਆਈਡੀਆ ਸ਼ੁਰੂ ਕੀਤਾ ਸੋਸ਼ਲ ਮੀਡੀਆ ਪਰ ਹਮ ਕਿਸਾਨ ਬੇਸਿਕਲੀ ਮੈਂ ਉਹ ਐਡ ਵੇਖ ਕੇ ਤੇ ਇਹਦਾ ਆਗਾਜ਼ ਕੀਤਾ ਮੈਂ ਸੋਚਿਆ ਕਿ ਜਿਹੜਾ ਛੋਟਾ ਫਾਰਮਰ ਹੈ ਕਿਸਾਨ ਹੈ ਬੇਸਿਕਲੀ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੈ ਇੱਕ ਤੇ ਸ਼ਾਊਰ ਦੀ ਜ਼ਰੂਰਤ ਹੈ ਦੂਸਰਾ ਇਹਨਾਂ ਨੂੰ ਆਰਗੇਨਾਈਜ਼ ਕਰਨ ਦੀ ਜ਼ਰੂਰਤ ਹੈ ਇਕੱਠਿਆਂ ਕਰਨ ਦੀ ਜ਼ਰੂਰਤ ਉਹਦੇ ਵਾਸਤੇ ਮੈਂ ਸ਼ੁਕਰਗੁਜ਼ਾਰ ਹਾਂ ਸ਼ਾਕਰ ਉਮਰ ਗੁੱਜਰ ਸਾਹਿਬ ਦਾ ਜਿਹਨੂੰ ਮੈਨੂੰ ਆਰਗੇਨਾਈਜ਼ ਕਰਨ ਵਾਸਤੇ ਇੱਕ ਜ਼ਿੰਮੇਵਾਰੀ ਦਿੱਤੀ ਔਰ ਸ਼ਾਊਰ ਦੇਣ ਵਾਸਤੇ ਮੈਂ ਹਮ ਕਿਸਾਨ ਦਾ ਸਹਾਰਾ ਲਿਆ ਸੋਸ਼ਲ ਮੀਡੀਆ ਦਾ ਮੇਰੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਮੈਂ ਨੈਸ਼ਨਲ ਮੀਡੀਆ ਤੇ ਕੰਪੇਨ ਚਲਾਉਣ ਜਿਹੜਾ ਨਾ ਜੋ ਮੈਂ ਕਰ ਸਕਣਾ ਆਪਣੀ ਸਤਾ ਤੇ ਰਹਿ ਕੇ ਉਹ ਮੈਂ ਆਪਣਾ ਕਿਰਦਾਰ ਅਦਾ ਕਰ ਰੀਅਲੀ ਐਪਰੀਸ਼ੀਏਟਿਡ ਰੀਅਲੀ ਅੱਛਾ ਭਾਈਜਾਨ ਚੌਂਕੇ ਤੁਹਾਡਾ ਸ਼ੋਭਾ ਤੇ ਮੇਨ ਡੇਰੀ ਐਂਡ ਕੈਟਲ ਐਸੋਸੀਏਸ਼ਨ ਹੈ ਲੇਕਿਨ ਚੌਂਕੇ ਜੱਟ ਬਰਾ ਹੋ ਜ਼ਮੀਨਦਾਰ ਹੋ ਔਰ ਕਿਸਾਨ ਨਾ ਅਸੀਂ ਸਾਰੇ ਤੇ ਇਸ ਤੋਂ ਬਿਨਾਂ ਸਾਡੀ ਵਾਹ ਕੋਈ ਨਹੀਂ ਸਰ ਜੀ ਇਹ ਜਿਹੜਾ ਇਹ ਕਿਸਾਨਾਂ ਇਤਜਾਜ ਕੀਤਾ
ਤੇ ਸਾਡਾ ਇੱਕ ਭਰਾ ਸ਼ਹੀਦ ਵੀ ਹੋ ਗਿਆ ਲੰਗੜੀਆਲ ਸਾਹਿਬ, ਬੜਾ ਅਫਸੋਸਨਾਕ ਵਾਕਿਆ, ਜਿਤਨੀ ਦੀ ਮੁਜ਼ੰਮਤ ਕਰੀਏ ਅਸੀਂ ਉਹ ਘੱਟ ਹੈ। ਸਰ ਜੀ, ਇਹ ਕੀ ਡਿਮਾਂਡਾਂ ਲੈ ਕੇ ਕਿਸਾਨ ਉੱਥੇ ਗਏ, ਕਿਉਂ ਇਹ ਵਜ੍ਹਾ ਬਣੀ ਇਹ ਜਿਹੜੀ ਅੱਜ ਦੀ ਕੱਲ ਦੀ ਹਕੂਮਤ, ਇਹ ਤੇ ਬੜੀ ਹਮਦਰਦਾਈ ਸੁਣਿਆ ਆਵਾਮ ਦੀ ਸਾਰਿਆਂ ਦੀ, ਤੇ ਕੀ ਮਸਲਾ ਕੀ ਬਣਿਆ ਸਰ ਜੀ, ਇਸ ਬਾਰੇ ਆਪਣੀ ਰਾਏ ਦੇ। ਮੈਨੂੰ ਇਹਦੇ ਤੇ 2-4 ਮਿੰਟ ਤੁਸੀਂ ਦੇਣੇ ਨੇ। ਜ਼ਰੂਰ ਤੋਂ ਪਹਿਲਾਂ ਜੀ ਬੋਲੋ कि जिस खेत से दहकाम को मुयसर ना हो रोजी, उस खेत के हर होशाए गंदम को जला दो। कुछ उंज भी रावा औखिया सन, कुछ गल विच गमन दा तौक भी सी, कुछ शहर दे लोक भी जालम सन, कुछ सानू मरन दा शौक भी सी। बात है कि कुछ जिम्मेदारियां रांझा साहब रियासत दे जिम्मे होंदिया ने, ते कुछ बंदियां दे जिम्मे होंदिया ने, मुआशरे दे जिम्मे होंदिया। रियासत दे जिम्मे की जिम्मेदारियां ने? सेहत, तालीम, रोजगार। ਸਿਹਤ ਦਾ ਹਾਲ ਵੀ ਤੁਹਾਡੇ ਸਾਹਮਣੇ, ਤਾਲੀਮ ਦਾ ਹਾਲ ਵੀ ਤੁਹਾਡੇ ਸਾਹਮਣੇ। ਔਰ ਜਦੋਂ ਦਾ ਪਾਕਿਸਤਾਨ ਬਣਿਆ, ਮੈਂ ਸਿਰਫ ਮੌਜੂਦਾ ਹਕੂਮਤ ਜਾਂ ਇਮਰਾਨ ਖਾਨ ਸਾਹਿਬ ਨੂੰ ਨਹੀਂ ਜਿਹੜਾ ਨਾ ਉਹ ਬਲੇਮ ਦੇ ਰਿਹਾ। ਜਦੋਂ ਸਿਸਟਮ ਇਸ ਨਵੇਂ ਗਵਰਨਮੈਂਟ ਬਣੀ ਹੈ, ਇਹਨਾਂ ਦਾ ਐਲਾਨ ਹੈ ਸੀ ਕਿ ਅਸੀਂ ਰੋਜ਼ਗਾਰ ਦਿਆਂਗੇ, ਔਰ ਬੜੇ ਬੜੇ ਦਾਅਵੇ ਹੁੰਦੇ ਰਹੇ ਨੇ। ਬਾਤ ਹੈ ਇਹ ਕਿ ਜਦੋਂ ਰੋਜ਼ਗਾਰ ਦੀ ਗੱਲ ਆਉਂਦੀ ਹੈ ਨਾ ਰਿਆਸਤ ਵੱਲੋਂ, ਜਦੋਂ ਰਿਆਸਤ ਰੋਜ਼ਗਾਰ ਦੇਣ 'ਚ ਨਾਕਾਮ ਹੋ ਜਾਏ, ਤੇ ਆਮ ਕਿਸਾਨ ਕੀ ਕਰਦਾ ਹੈ ਕਿ ਯਾਰ ਮੈਂ 2-4-5-7 ਕਿੱਲੇ ਵਾਹ ਲਾਂ ਤੇ 2-4 ਡੰਗਰ ਰੱਖ ਲਾਂ, ਮੈਂ ਆਪਣੇ ਬੀਵੀ ਬੱਚਿਆਂ ਦਾ ਜਿਹੜਾ ਨਾ ਉਹ ਪੇਟ ਪਾਲ ਸਕਾਂ। ਹੁਣ ਵੇਖਣਾ ਹੈ ਕਿ ਕਿਸਾਨ ਕੀ ਕਰਦਾ ਹੈ ਤੇ ਰਿਆਸਤ ਦਾ ਕਿਰਦਾਰ ਕੀ ਹੈ। ਦੋਵੇਂ ਚੀਜ਼ਾਂ ਨੂੰ ਅਸੀਂ ਕੰਪੇਅਰ ਕਰਨਾ ਹੈ ਤਾਂ ਕਿ ਆਸਾਨੀ ਹੋ ਜਾਏ। ਮੇਰਾ ਕਿਸਾਨ ਆਪੇ ਰੋਜ਼ਗਾਰ ਤਲਾਸ਼ ਕਰਕੇ ਦਿਨ ਦੇ 24 ਘੰਟੇ ਕੰਮ ਕਰਦਾ, ਮਹੀਨੇ ਦੇ 30 ਦਿਨ ਕੰਮ ਕਰਦਾ, ਸਾਲ ਦੇ 365 ਦਿਨ ਕੰਮ ਕਰਦਾ। ਉਹ ਕੜਕ ਦੀ ਧੁੱਪ ਦੇ ਵਿੱਚ, ਜੇਠ ਹਾੜ ਦੇ ਵਿੱਚ ਆਪਣਾ ਪਸੀਨਾ ਬਹਾ ਦਿੰਦਾ, ਸਰਦੀਆਂ ਦੇ ਵਿੱਚ ਭੋ ਮਾਨ ਦੀ ਸਰਦੀ ਮੇਰਾ ਕਿਸਾਨ ਜਿਹੜਾ ਉਹ ਬਰਦਾਸ਼ਤ ਕਰਦਾ, ਜਿਹੜਾ ਨਾ ਜ਼ਮੀਨ ਦਾ ਪਸੀਨਾ ਜਿਹੜਾ ਨਾ ਉਹ ਚੀਰ ਕੇ ਤੇ ਆਮ ਬੰਦੇ ਵਾਸਤੇ ਉਹ ਸਾਰਾ ਕੁਝ ਉਹਦੀ ਟੇਬਲ ਤੇ ਸਜਾ ਦਿੰਦਾ। ਠੀਕ ਹੈ, ਹੁਣ ਗੰਦਮ ਹੋਵੇ, ਗੰਨਾ ਹੋਵੇ, ਦੁੱਧ ਹੋਵੇ, ਚਾਵਲ ਹੋਵੇ, ਕਿੰਨੂ, ਆੜੂ, ਕਪਾਸ, ਅੰਬ, ਖਜੂਰ, ਕਾਟਨ, ਹਰ ਸ਼ੈ ਮੇਰਾ ਕਿਸਾਨ ਪੈਦਾ ਕਰਦਾ। ਹੁਣ ਮੈਂ ਇੱਕ ਚੀਜ਼ ਪੈਦਾ, ਮਿਹਨਤ ਮੇਰੀ ਸਾਰੀ ਹੋਵੇ ਤੇ ਰਿਆਸਤ ਆਖੇ ਕਿ ਤੂੰ ਸਿਰਫ ਘਰ ਆਪਣੇ ਖਾਣ ਵਾਸਤੇ ਰੱਖਣਾ, ਬਾਕੀ ਤੂੰ ਰੱਖ ਨਹੀਂ ਸਕਦਾ, ਤੂੰ ਰੱਖ ਵੀ ਨਹੀਂ ਸਕਦਾ ਤੇ ਆਪਣੀ ਇਸ ਚੀਜ਼ ਨੂੰ ਕਿਸੇ ਦੂਜੇ ਸ਼ਹਿਰ ਵੇਚ ਵੀ ਨਹੀਂ ਸਕਦਾ, ਤੇ ਮਿਹਨਤ ਤੇਰੀ ਹੈ ਤੇ ਰੇਟ ਲਾਣਾ ਅਸਾਂ, ਰੇਟ ਦੇਣਾ ਅਸਾਂ ਤੇ ਰੇਟ ਵੀ ਜਿਹੜਾ ਦੇਣਾ ਉਹ ਦੇਣਾ ਅਸਾਂ ਆਪਣੀ ਮਰਜ਼ੀ ਨਾਲ, ਤੇਰੀ ਮਰਜ਼ੀ ਨਹੀਂ ਚੱਲਣੀ, ਜਿਹੜਾ ਨਾ ਮਿਹਨਤ ਤੇਰੀ ਹੈ ਤੇ ਮਰਜ਼ੀ ਸਾਡੀ ਹੈ, ਜਿਹੜਾ ਨਾ ਰਿਆਸਤ ਦੀ। ਬਿਲਕੁਲ ਗੱਲ ਠੀਕ ਹੈ। ਬਾਤ ਹੈ ਕਿ ਜਿਸ ਟਾਈਮ ਤੁਸੀਂ ਗਰੀਬ ਕੋਲੋਂ 2 ਵਕਤ ਦਾ ਨਵਾਲਾ ਖੋਹ ਲੋਗੇ, ਉਹ ਕੀ ਕਰੇਗਾ? ਖੁਦਕਸ਼ੀ ਕਰੇਗਾ, ਉਹ ਸੜਕਾਂ ਤੇ ਆਵੇਗਾ ਬੱਚਿਆਂ ਨੂੰ ਲੈ ਕੇ, ਤੇ ਨਹਿਰ ਦੇ ਵਿੱਚ ਛਾਲ ਮਾਰ ਦੇਗਾ, ਤੇ ਜਦੋਂ ਕਿਸੇ ਕੋਲੋਂ ਕਿਸੇ ਦਾ ਹੱਕ ਖੋਹ ਲਿਆ ਜਾਏ ਤੇ ਉਹਨਾਂ ਵਿੱਚੋਂ ਸਾਡੇ ਸ਼ਹੀਦ ਮਲਕ ਅਸ਼ਫਾਕ ਲੰਗੜਿਆਲ ਸਾਹਿਬ ਵੀ ਨੇ। ਔਰ ਖਾਨ ਸਾਹਿਬ ਔਰ ਮੌਜੂਦਾ ਹਕੂਮਤ ਹੀ ਇਹ ਕਹਿੰਦੀ ਸੀ ਰਾਂਝਾ ਸਾਹਿਬ ਕਿ ਅੱਲਾ ਦੀ ਧਰਤੀ ਦੇ ਉੱਤੇ ਕੁਫਰ ਦਾ ਨਿਜ਼ਾਮ ਤੇ ਚੱਲ ਸਕਦਾ, ਜ਼ੁਲਮ ਦਾ ਨਿਜ਼ਾਮ ਨਹੀਂ ਚੱਲ ਸਕਦਾ। ਕਿਸਾਨ ਉਹ ਵਾਹਿਦ ਤਬਕਾ ਹੈ, ਉਹ ਵਾਹਿਦ ਸੈਕਟਰ ਹੈ ਕਿ ਜਿਹੜਾ ਹਮੇਸ਼ਾ ਤੂੰ ਹੀ ਮਜ਼ਲੂਮ ਰਿਹਾ, ਜਿਹੜਾ ਨਾ ਇਹਦੇ ਤੇ ਹਮੇਸ਼ਾ ਤੂੰ ਹੀ ਜ਼ੁਲਮ ਹੁੰਦਾ ਰਿਹਾ, ਜਿਹੜਾ ਨਾ ਤੇ ਇਹ ਵਕਤ ਜ਼ਿਆਦਾ ਦੇਰ ਨਹੀਂ ਚੱਲ ਸਕਦਾ, ਜਿਹੜਾ ਨਾ ਔਰ ਆਪਣੇ ਹੱਕ ਵਾਤੇ ਕਿਸਾਨ ਚੰਦ ਆਏ ਨੇ ਠੋਕਰ ਨਿਆਲ ਬੇਗ ਤੇ ਇਤਜਾਜ ਹੋਇਆ। ਔਰ ਤੁਸੀਂ ਜ਼ਰਾ ਗੌਰ ਕਰੋ, ਮੇਰੇ ਸਾਰੇ ਪਾਕਿਸਤਾਨੀ ਸੁਣਦੇ ਨੇ ਪੇ, ਕਿ ਜਦੋਂ ਮਲਕ ਇਸ਼ਫਾਕ ਲੰਗੜਿਆਲ ਸ਼ਹੀਦ ਦੀ ਲਾਸ਼ ਆਪਣੇ ਇਲਾਕੇ ਚ ਗਈ ਹੋਣੀ ਹੈ, ਕੀ ਗੁਜ਼ਰਿਆ ਹੋਣਾ, ਉਹ ਕਿਹੜਾ ਕੁਹਰਾਮ ਜਿਹੜਾ ਨਾ ਮੱਚਿਆ ਹੋਣਾ, ਲੋਕ ਇੱਕ ਦੂਜੇ ਕੋਲ ਕੀ ਪੁੱਛਦੇ ਹੋਣੇ ਨੇ ਕਿ ਯਾਰ ਇਹ ਬੰਦਾ ਕਿਉਂ ਫੌਤ ਹੋਇਆ, ਜਿਹੜਾ ਨਾ ਇਹਦੇ ਨਾਲ ਕੀ ਹੋਇਆ, ਜਿਹੜਾ ਨਾ ਇਹਦੇ ਨਾਲ ਕਿੰਨੇ ਕੀ ਕੀਤਾ, ਜਿਹੜਾ ਨਾ ਤੇ ਉਹ ਅੱਖਾਂ ਰੋਂਦੀਆਂ ਹੁੰਦੀਆਂ ਨੇ। ਮੈਂ ਸਮਝਣਾ ਕਿ ਉਹ ਸਿਰਫ ਇੱਕ ਮਲਕ ਇਸ਼ਫਾਕ ਲੰਗੜਿਆਲ ਸ਼ਹੀਦ ਨਹੀਂ ਹੋਇਆ, ਕਿਉਂ ਕਿ ਇੱਕ ਇਨਸਾਨ ਦਾ ਕਤਲ ਜਿਹੜਾ ਪੂਰੀ ਇਨਸਾਨੀਅਤ ਦਾ ਕਤਲ ਹੈ, ਜਿਹੜਾ ਔਰ ਉਹ ਕਤਲ ਦੇ ਜ਼ਿੰਮੇਦਾਰ ਪੂਰਾ ਨਿਜ਼ਾਮ ਹੈ, ਪੂਰਾ ਸਿਸਟਮ ਹੈ,
और जिनी देर तक प्रॉपर लाइना नहीं बन गया इस तरह के वाकयात होंगे रहेंगे। सर जी दस दिन मंदी एक इको ही बेटी आई मतलब ते बेटी ना वादा करके आए वा मैं तोहफा ले के तेरे जो गल रो आवांदा ते वेखो इना केड़ा जुल्म कीता ते दूजियां थोड़ी जी ते सख्ती होवे ते रोंदे जिया ते सर जी हुकूमतां दे नाल नाले माफिया वी ने आ मिल मालकान जेड़े ने या जेड़े आ चाहे इना दी फ्लोर मिला हुण ते चाहे राइस मिला हुण चाहे ते ए वी ते सर जी नाल असल जी मैं दसना मैं माफिया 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 दी रांझा साहब गल करां जी फर्ज करने आ ना पाकिस्तान चे 100 बंदा ਇਹਦੇ ਵਿੱਚ ਜਿਹੜੇ ਯਾਨੀ ਸਮਝ ਲਓ ਕਿ 15 ਬੰਦੇ ਉਹ ਨੇ ਕਿ ਜਿਨ੍ਹਾਂ ਕੋਲ ਇੱਕ ਤੋਂ ਲੈ ਕੇ ਤੇ 5 ਕਿੱਲੇ ਨੇ ਇੱਕ ਤੋਂ ਲੈ ਕੇ ਜੀ 5 ਕਿੱਲੇ ਬਾਕੀ ਜਿੰਨੀ ਜ਼ਮੀਨ ਹੈ ਨਾ ਪਾਕਿਸਤਾਨ ਦੀ ਉਹ ਸਾਰੀ ਲੈਂਡ ਮਾਫੀਆ ਨਾਲ ਰਿਲੇਟ ਕਰਦੀ ਬਰੀ ਬਿਲਕੁਲ ਯਾਨੀ ਪਾਕਿਸਤਾਨ ਦਾ ਸਿਰਫ 2% ਤਬਕਾ ਅੱਧੇ ਤੋਂ ਜ਼ਿਆਦਾ ਪਾਕਿਸਤਾਨ ਤੇ ਕਾਬਜ਼ ਹੈ ਹੁਣ ਆਮ ਕਿਸਾਨ ਹੈ ਕੌਣ ਹੈ ਇਹਦੇ ਤੇ ਮੈਂ ਗੱਲ ਕਰਾਂ ਸਿਰਫ 15% ਤਬਕਾ ਕਿ 5 ਕਿੱਲਾ ਦੀ ਉਹਦੇ ਕੋਲ ਮਲਕੀ ਹੈ ਉਹ 5 ਕਿੱਲਿਆਂ ਚੋਂ ਇੰਨਾ ਨਹੀਂ ਕਮਾ ਸਕਦਾ ਜਿਹਦੇ ਨਾਲ ਉਹ ਬੱਚਿਆਂ ਦਾ 2 ਵਕਤ ਦਾ ਪੇਟ ਪਾਲ ਸਕੇ ਉਹ ਨਾਲ 2-4 ਡੰਗਰ ਬੰਨ ਲੈਂਦਾ ਹੈ ਇੱਕ ਤੇ ਕਿਸਾਨ ਹੋਏ ਦੂਜਾ ਕਿਸਾਨ ਹੋਏ ਕਿ ਜਿਹੜਾ ਲੈਂਡ ਮਾਫੀਆ ਹੈ ਨਾ ਬਾਕੀ ਕਿਸਾਨ ਜਿਹੜੇ ਨੇ ਇਹਨਾਂ ਦੇ ਮਜ਼ਾਰੇ ਨੇ ਜਿਹੜੇ ਨਸਲ ਦਰ ਨਸਲ ਤੋਂ ਗੁਲਾਮ ਨੇ ਤੀਸਰੀ ਕਿਸਮ ਦਾ ਕਿਸਾਨ ਹੋਏ ਕਿ ਜਿਹੜਾ ਕਹਿੰਦਾ ਹੈ ਕਿ ਯਾਰ ਨਹੀਂ ਮੈਨੂੰ ਕੁਝ ਚਾਹੀਦਾ ਉਹ ਠੇਕੇ ਤੇ ਜ਼ਮੀਨ ਉਹਨਾਂ ਕੋਲੋਂ ਲੈ ਲੈਂਦਾ ਤੇ ਜਿਸ ਟਾਈਮ ਉਹ ਮਿਹਨਤ ਕਰਦਾ ਨਾ ਤੇ ਉਹਨੂੰ ਬਚਦਾ ਕੱਖ ਨਹੀਂ ਨਾ ਤੇ ਉਹ ਫਿਰ ਕਹਿੰਦਾ ਹੈ ਕਿ ਯਾਰ ਮੈਨੂੰ ਕੀ ਫਾਇਦਾ ਯਾਨੀ ਪਾਕਿਸਤਾਨ ਦੇ ਵਿੱਚ ਰਾਂਝਾ ਸਾਹਿਬ ਨੈਸ਼ਨਲ GDP ਦੇ ਵਿੱਚ ਕਿਸਾਨ ਦਾ ਕਿਰਦਾਰ ਕੀ ਹੈ 20% ਤੋਂ ਲੈ ਕੇ 22% ਤੱਕ ਇਹਦਾ ਹਿੱਸਾ ਹੈ ਜਿੰਨੀਆਂ ਅਸੀਂ ਚੀਜ਼ਾਂ ਐਕਸਪੋਰਟ ਕਰਨੇ ਆ ਨਾ 44% ਚੀਜ਼ਾਂ ਜਿਹੜੀਆਂ ਨੇ ਉਹ ਐਗਰੀਕਲਚਰ ਸੈਕਟਰ ਨਾਲ ਕਿਸਾਨ ਦੇ ਨਾਲ ਵਿਵਸਥਾ ਪਾਕਿਸਤਾਨ ਦੇ ਵਿੱਚ ਯਾਨੀ 70-80% ਤੱਕ ਆਬਾਦੀ ਡਾਇਰੈਕਟਲੀ ਤੇ ਇਨਡਾਇਰੈਕਟਲੀ ਇਨਵੋਲਵ ਹੈ ਕਿਸਾਨ ਬਿਲਕੁਲ ਬਿਲਕੁਲ 50% ਤੋਂ ਜ਼ਿਆਦਾ ਰੋਜ਼ਗਾਰ ਇਸ ਸ਼ੁਪੇ ਨੇ ਦਿੱਤਾ ਸਭ ਤੋਂ ਵੱਡਾ ਸੈਕਟਰ ਹੈ ਜ਼ਰੀ ਮੁਲਕ ਹੈ ਦੁੱਧ ਦੀ ਖਪਤ ਤੇ ਪੂਰੀ ਕਰਦਾ ਹੈ ਗੋਸ਼ਤ ਦੀ ਖਪਤ ਤੇ ਪੂਰੀ ਕਰਦਾ ਹੈ ਤੁਸੀਂ ਕਦੀ ਨਾਸ਼ਤਾ ਕਰੋ ਨਾ ਤੇ ਟੇਬਲ ਤੇ ਸਾਰੀਆਂ ਚੀਜ਼ਾਂ ਵੇਖਿਆ ਜੇ ਸਾਰੀਆਂ ਚੀਜ਼ਾਂ ਕਿਸਾਨ ਦੇ ਨਾਲ ਵਾਪਸ ਕਿਸਾਨ ਤੋਂ ਰਿਲੇਟਡ ਅੱਛਾ ਬੜਾਈ ਸਾਹਿਬ ਮੈਂ ਯਕੀਨ ਕਰੋ ਡੰਡ ਟੋਕਣੇ ਤੇ ਦਿਲ ਨਹੀਂ ਕਰਦਾ ਸਵਾਲ ਮੇਰੇ ਕੋਲ ਕਾਫੀ ਨੇ ਟਾਈਮ ਦਾ ਖਿਆਲ ਰੱਖਣਾ ਪਊਗਾ ਆਮ ਸੌਰੀ ਇਤਨਾ ਸੋਹਣਾ ਬੋਲਦੇ ਹੋ ਦਿਲ ਕਰਦਾ ਸੁਣਦੇ ਹੀ ਰਵਾਂ ਇਹ ਮੇਰੀ ਆਡੀਅੰਸ ਦਾ ਵੀ ਦਿਲ ਹੈ ਅੱਛਾ ਸਰ ਜੀ ਮੈਂ ਥੋੜਾ ਮਤਲਬ ਹੁਣ ਮੋੜਾ ਸੀ ਥੋੜਾ ਪਿਛਾ ਹਟਾ ਵੀ ਆਪਣੇ ਕਿ ਸਰ ਡੇਰੀ ਐਂਡ ਕਾਟਲ ਐਸੋਸੀਏਸ਼ਨ ਜਿਹੜੀ ਹੈ ਇਹਦੇ ਅਗਰਾਜ਼ੋ ਮਕਾਸਦ ਤੇ ਰੋਸ਼ਨੀ ਡਾਲ ਦਿਓ ਫਿਰ ਇਜਾਜ਼ਤ ਲੈਣੀ ਪਾਉਣੀ ਹੈ ਤੇ ਇੱਕ ਨਿਸ਼ਚਿਤ ਫਿਰ ਤੁਹਾਡੇ ਨਾਲ ਰਾਈਟ ਸਰ ਕਿਉਂਕਿ ਖੁੱਲ ਕੇ ਰਾਈਟ ਸਰ ਰਾਈਟ ਸਰ ਰਾਈਟ ਸਰ ਬਾਅਦ ਕਿ ਕਿਸਾਨ ਇੰਨਾ ਕੁਝ ਕਰੇ ਇੰਨਾ ਕੁਝ ਕਰਕੇ ਜਿੱਥੇ ਕਿਸਾਨ ਨੂੰ ਸਲਾਮ ਕਰਨਾ ਚਾਹੀਦਾ ਉੱਥੇ ਅਸੀਂ ਡੰਡੇ ਮਾਰਨੇ ਆ ਤੇ ਸਾਨੂੰ ਆਪਣੀ ਗਿਰਬਾਨ ਦੇ ਵਿੱਚ ਝਾਕਣਾ ਚਾਹੀਦਾ ਹੁਣ ਗੱਲ ਆ ਜਾਂਦੀ ਹੈ ਡੇਰੀ ਐਂਡ ਕੈਟਲ ਫਾਰਮਰ ਐਸੋਸੀਏਸ਼ਨ ਦੇ ਵਿੱਚ ਦੇਖੋ ਜਿੰਨੀ ਦੇਰ ਤੱਕ ਕਿਸਾਨ ਆਰਗੇਨਾਈਜ਼ ਨਹੀਂ ਹੋਵੇਗਾ ਆਪਣਾ ਹੱਕ ਜਿਹੜਾ ਨਾ ਇਸ ਨਿਜ਼ਾਮ ਦੇ ਵਿੱਚੋਂ ਅਸੀਂ ਲੈ ਸਕਨੇ ਆ ਕਿਉਂ ਹੁਣ ਤੇ ਇਹ ਪੋਜੀਸ਼ਨ ਹੈ ਕਿ ਜਿਹਦੀ ਲਾਠੀ ਉਹਦੀ ਭੈਂਸ ਤੇ ਵੱਡੀ ਮੱਛੀ ਜਿਹੜੀ ਹੈ ਛੋਟੀ ਮੱਛੀ ਨੂੰ ਖਾਂਦੀ ਹੈ ਪਈ ਡੇਰੀ ਐਂਡ ਕੈਟਲ ਫਾਰਮਰ ਐਸੋਸੀਏਸ਼ਨ ਦਾ ਮਕਸਦ ਹੈ ਵੇ ਕਿ ਪਾਕਿਸਤਾਨ ਦੀ ਵਾਇਦ ਐਸੋਸੀਏਸ਼ਨ ਹੈ ਕਿ ਜਿਹੜੀ ਪੂਰੇ ਪਾਕਿਸਤਾਨ ਦੇ ਉੱਤੇ ਮੁਸ਼ਤਮਿਲ ਹੈ ਜਿਹਦੇ ਅਗਰਾਜ਼ੋ ਮਕਾਸਦ ਕੀ ਨੇ ਕਿ ਖੁਸ਼ਹਾਲ ਫਾਰਮਰ ਖੁਸ਼ਹਾਲ ਕਿਸਾਨ ਤੇ ਕਿ ਪਾਕਿਸਤਾਨ ਜਿਹੜਾ ਉਹ ਖੁਸ਼ਹਾਲ ਹੋਵੇ ਉਹ ਤਦ ਹੀ ਹੋ ਸਕਦਾ ਸੋਰੀ ਵਿੱਚ ਥੋੜਾ ਮਸਲਾ ਆ ਗਿਆ ਨਾਜ਼ਰੀਨ ਥੋੜਾ ਰਿਕਾਰਡਿੰਗ ਦੇ ਦੌਰਾਨ ਕਿਉਂਕਿ ਲਾਈਵ ਪ੍ਰੋਗਰਾਮ ਚੱਲ ਰਿਹਾ ਥੋੜਾ ਕਨਵਰਸੇਸ਼ਨ ਤੋਂ ਮਸਲਾ ਆ ਰਿਹਾ ਖੈਰ ਜਿਤਨੀ ਦੇਰ ਤੱਕ ਸ਼ਬਾਜ਼ ਰਸੂਲ ਵੜਾਈ ਸਾਹਿਬ ਵਾਪਸ ਆਉਣ ਦੇ ਮੈਂ ਇੱਥੇ ਇੱਕ ਹੋਰ ਚੀਜ਼ ਦੱਸਦਾ ਚੱਲਾਂ ਕਿ ਸਾਡੇ ਮੰਡੀ ਬਾਉਦੀਨ ਔਰ ਗੁਜਰਾਤ ਤੋਂ ਕਿਸਾਨ ਬੋਰਡ ਦੇ ਚੇਅਰਮੈਨ ਜਨਾਬ ਸਾਲੇ ਮੁਹੰਮਦ ਰਾਂਝਾ ਸਾਹਿਬ ਉਹ ਵੀ ਆਪਣੀ ਰੈਲੀ ਲੈ ਕੇ ਅਤੇ ਜਲਸਾ ਲੈ ਕੇ ਉੱਥੇ ਪਹੁੰਚੇ ਹਨ ਨਾ ਸਿਰਫ ਉਹਨਾਂ ਉੱਥੇ ਡੰਡੇ ਖਾਧੇ ਬਲਕਿ ਵਾਪਸ ਆਏ ਨੇ ਔਰ ਦੁੱਖ ਦੀ ਗੱਲ ਹੈ
कि मतलब बिल्कुल गैर सियासी तंजीम है किसान बोर्ड जेड़ा किसानों वास्ते बोलता है गरीब वास्ते आवाज उठाता है लेकिन डीसीओ साहब उन्होंने भी एक महीने की नज़रबंदी ला दी है घर तक उन्होंने महदूद कर दिता उन्होंने सारिया एक्टिविटीज जुलम की याद दे असी ये पुरजोर मुजम्मत करने इदे खिलाफ असी एहतजाज करने साले मोहम्मद रांझा साहब का ट्रैक रिकॉर्ड सारे के सामने हर गरीब की आवाज़ ने गरीब वास्ते आवाज उठाते हैं और इस तरह जुलम नाल सप्रैस कर देना बंद कर देना किसी भी मसले का हल नहीं। तो जनाब दूजी गल इत्थे नाल ये करन दा बस किसान जेड़ा उहदी कोलों दात्री लै के खादू खलू पेवे बी दुनिया जान दी हर शे दी कीमत जिहड़ी उह रियासत सिलैक्ट करदी है जां उह शायद देने वाले करदे ने ते जे तेरी उहदी वारी आउंदी उहदियां फसल दे डिसीजन इहनां आप लैणे ने इहनां कीमतां सिलैक्ट करनियां ते उंज ही मार छड़ो मुण उहदे रहणे दा हक उहन किहड़ा हासल है ते जुलम दर जुलम है और असीं इह सारे प्रोसैस की और उन्होंने जी शहादत हुई है लंगड़ियाल साहब की बड़ा अफसोस करने और पुरजोर मुजम्मत करने और हुकूमत को कड़े लफ्जों में असी तनकीद का निशाना बनाने और हुकूमत को चाहिए कि गरीब की आवाज़ बने ना कि वो खिलाफ नहीं तो मुड़ रेवोल्यूशन होने तो कोई रोक नहीं सकता। नाजरीन मेरे प्रोग्राम का टाइम खत्म होया इंशाला अगले हफ्ते मुड़ अपने एक खास मेहमान नाली खिदमत हाजिर होवें तब तक इजाजत अल्लाह थोड़ा अमिया नासर हसते रहो वसते रहो तो उचिया ठाला ही रहो। वस्सलाम।